ਆਟੋ ਨਿਊਜ਼ ਚੈਨਲ ਦੇ ਵਿੱਚ ਤੁਹਾਡਾ ਸਵਾਗਤ। ਡੇਰਾ ਬਾਬਾ ਨਾਨਕ ਜੀ ਸ਼ੇਵਪੁਰੀ ਵਿਖੇ ਸ਼ੇਵ ਭਗਤਾਂ ਵੱਲੋਂ ਲਗਾਏ ਜਾ ਰਹੇ ਲੰਗਰ ਦੀਆਂ ਝਲਕੀਆਂ ਸੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਅਗਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈੱਲ ਆਈਕਾਨ ਵੀ ਦਬਾ ਲਓ। ਸ਼ੇਵਪੁਰੀ ਜਿਸ ਨੂੰ ਹਰ ਇੱਕ ਬੰਦੇ ਦੀ ਆਖਰੀ ਮੰਜ਼ਿਲ ਕਿਹਾ ਜਾਂਦਾ ਹੈ, ਜਦੋਂ ਵੀ ਕੋਈ ਬੰਦਾ ਇੱਥੇ ਮਰਨ ਤੋਂ ਬਾਅਦ ਪਹੁੰਚਦਾ ਹੈ ਤਾਂ ਉਸ ਲਈ ਇਹ ਆਖਰੀ ਮੰਜ਼ਿਲ ਹੁੰਦੀ ਹੈ। ਤੇ ਜਦੋਂ ਲੋਕ ਜਿਉਂਦੇ ਜੀ ਕਿਸੇ ਨੂੰ ਇੱਥੇ ਪਹੁੰਚਾਉਣ ਆਉਂਦੇ ਹਨ ਤਾਂ ਇਹ ਸ਼ਿਕਸ਼ਾ ਸੰਸਥਾਨ ਉਹਨਾਂ ਲਈ ਬਣ ਜਾਂਦਾ ਹੈ, ਜਿੱਥੇ ਹਰ ਬੰਦੇ ਨੂੰ ਇੱਕ ਵਾਰ ਆਪਣੇ ਜੀਵਨ ਤੇ ਝਾਤ ਮਾਰਨ ਦੀ ਜ਼ਰੂਰਤ ਪੈਂਦੀ ਹੈ। ਕਿਹਾ ਜਾਂਦਾ ਹੈ ਕਿ ਸ਼ਿਵਪੁਰੀ ਦੇ ਵਿੱਚ ਜੋ ਲੋਕ ਲੰਗਰ ਲਗਾਉਂਦੇ ਹਨ ਅਤੇ ਜੋ ਲੋਕ ਇੱਥੋਂ ਦਾ ਲੰਗਰ ਖਾਂਦੇ ਹਨ ਉਹਨਾਂ ਨੂੰ ਮੋਕਸ਼ ਪ੍ਰਾਪਤ ਹੁੰਦਾ ਹੈ। ਅੱਜ ਡੇਰਾ ਬਾਬਾ ਨਾਨਕ ਦੀ ਸ਼ਿਵਪੁਰੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਲੰਗਰ ਲਗਾਇਆ ਗਿਆ ਤੇ ਸ਼ਰਧਾ ਪੂਰਵਕ ਲੋਕਾਂ ਨੂੰ ਇਹ ਲੰਗਰ ਛਕਾਇਆ ਗਿਆ। ਆਓ ਦੇਖਦੇ ਹਾਂ ਕ੍ਰਿਸ਼ਨ ਗੋਪਾਲ ਨਾਲ ਜਤਿੰਦਰ ਕੁਮਾਰ ਦੁਆਰਾ ਖਿੱਚੀਆਂ ਗਈਆਂ ਲੰਗਰ ਦੀਆਂ ਝਲਕੀਆਂ। ਜੈ ਬੋਲੇ ਦੀ ਹਰ ਹਰ ਮਹਾਦੇਵ ਹਰ ਹਰ ਮਹਾਦੇਵ। ਅਸੀਂ ਹਰ ਸਾਲ ਦੀ ਸਾਲ ਸ਼ਿਵਰਾਤਰੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ, ਜਿਹਦੇ ਵਿੱਚ ਹਰ ਤਰ੍ਹਾਂ ਦਾ ਸਟਾਲ, ਹਰ ਤਰ੍ਹਾਂ ਦੀ ਚੀਜ਼ ਬਣਾਉਂਦੇ ਹਾਂ, ਸਿਰਫ ਸੰਗਤ ਦੀ ਸਹਿਯੋਗ ਦੇ ਨਾਲ। ਜੋ ਸੰਗਤਾਂ ਆਖਣ ਸੋ ਹੀ ਤਿਆਰ ਕਰ ਦਿੱਤਾ ਜਾਂਦਾ ਹੈ। ਜਿਗਾਰਾ।